ਵੈਲਕਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਕਿੱਦਾਂ ਸਾਰੇ ਵੀਰ ਚੋਬਰ, ਠੀਕ ਠਾਕ ਹੋ, ਫਿੱਟ ਫਾਟ ਹੋ, ਡੰਡਾ ਸਰਵਸ? ਉਮੀਦ ਕਰਾਂਗਾ ਸਾਰੇ ਵੀਰ ਭੈਣ ਭਰਾ ਦੇ ਮਿੱਤਰ ਬੇਲੀ ਐਂ ਡੰਡਾ ਸਰਵਸ ਹੋਊਗਾ ਸਾਰੇ ਮਿੱਤਰਾਂ ਦਾ। ਮੈਂ ਗੱਲ ਕਰਨ ਜੀ ਆਪਣੇ ਚੈਨਲ KGD ਐਕਸ਼ਨ ਪਾਸਟਰ ਦੇ ਬਾਈ, ਜਿਵੇਂ ਇੱਕ ਗੱਲ ਹੋਈ ਸੀ, ਅੱਗੇ ਗਾਣਾ ਸਾਰਾ ਜਿਹੜਾ ਮਤਲਬ ਦੁਪਹਿਰੀ ਮੈਂ ਪਾਇਆ ਬਾਈ ਵਿਰਾਸਤ ਸੰਧੂ ਦਾ, ਜਿਹੜਾ ਉਹਦਾ ਸੋਰੀ ਹਰਫ ਚੀਮੇ ਦਾ ਬਗਾਵਤ, ਅਤੇ ਹੁਣ ਗਾਣਾ ਸਾਡਾ ਬਾਈ ਪੁਰਾਣਾ ਪੰਜਾਬ, ਬਾਈ ਹਰਫ ਚੀਮੇ ਦਾ ਗਾਣਾ, ਅਤੇ ਪੁਰਾਣੇ ਪੰਜਾਬ 'ਚ ਗੱਲਾਂ ਪਾਤਾਂ ਜਿਹੜੀਆਂ ਬੜੀਆਂ ਡਾਢੀਆਂ ਹੋਈਆਂ ਨੇ, ਅਤੇ ਦੇਖਾਂਗੇ ਅਤੇ ਗੱਲਾਂ ਪਾਤਾਂ ਕਰਾਂਗੇ ਸਾਰੇ ਵੀਰ ਨਾਲ ਬਣੇ ਰਹੋ ਜੇ। ਸ਼ੁਰੂ ਤੋਂ ਲੱਗ ਕੇ ਐਂਡ ਤੱਕ ਸਾਰੇ ਵੀਰਾਂ ਨੇ ਲਾਜ਼ਮੀ ਦੇਖਣੀ ਹੈ ਵੀਡੀਓ। ਵੀਡੀਓ ਜਿਹੜੀ ਬਹੁਤ ਅਮੇਜ਼ਿੰਗ ਹੋਣ ਵਾਲੀ ਹੈ, ਬੜੀ ਮਜ਼ੇਦਾਰ ਵੀਡੀਓ ਨੇ ਜਿਹਨਾਂ ਤੁਸੀਂ ਆਉਂਦੇ ਉਹ ਆਉਂਦੇ ਸਾਡੇ ਕਲਚਰ ਉੱਤੇ, ਸਾਡੇ ਪੰਜਾਬੀ ਵੀਰਾਂ ਦੇ ਉੱਤੇ, ਸਾਡੇ ਮਤਲਬ ਘਰਾਂ ਦੀਆਂ ਗੱਲਾਂ ਇਸ ਗਾਣੇ ਦੇ ਵਿੱਚ ਹੋਈਆਂ ਨੇ, ਅਤੇ ਸਾਰੇ ਵੀਰ ਨਾਲ ਰਲ ਕੇ ਰਹਿਣਾ ਗਾਣਾ ਦੇਖ ਕੇ, ਅਤੇ ਮੁੜ ਕੇ ਸਾਰੇ ਵੀਰਾਂ ਨਾਲ ਕਰਾਂਗੇ ਐਕਸਪਲੇਨ, ਅਤੇ ਐਕਸਪਲੇਨ ਕਰਨਾ ਤੁਹਾਨੂੰ ਪਤਾ ਮਜ਼ਾ ਵੱਖਰਾ ਹੀ ਆਉਂਦਾ, ਅਤੇ ਸਾਰੇ ਵੀਰ ਜਿਹੜਾ ਉਹ ਦੇਖਿਓ ਲਾਜ਼ਮੀ, ਅਤੇ ਬਾਈ ਗਾਣਾ ਹੈ ਦੰਦਾ ਛੜਿਆ, ਅਤੇ ਮਤਲਬ ਚੈਪਟਰ 1 ਆਇਆ ਇਹਦਾ, ਪੁਰਾਣਾ ਪੰਜਾਬ ਚੈਪਟਰ 1 ਨੇ, 1, 2, 3 ਪਤਾ ਨਹੀਂ ਕਿੰਨੇ ਕੁ ਹੋਣੇ ਨੇ। ਬਾਕੀ ਬਾਈ ਇਹਦੇ 'ਚ ਸੁੱਖ ਬਰਾੜ ਬਾਈ ਵੀ ਨਾਲ ਨੇ, ਲੇਟੈਸਟ ਪੰਜਾਬੀ ਸੌਂਗ ਹੈ, ਤਕਰੀਬਨ ਸੁਬੋਹ ਦਾ ਆਇਆ, 8-7 ਘੰਟੇ ਹੋ ਗਏ ਨੇ, ਅਤੇ ਵਿਊ ਇਸਦੇ ਵੀ ਬਾਈ ਕਮ ਅਜ਼ ਕਮ ਨਾ 17 ਕੁ ਹੋਏ ਨੇ ਅਜੇ ਤੱਕ। ਯਾਰ ਕੀ ਕਰਦੇ ਹਾਂ ਅਸੀਂ ਲੋਕ, ਮੈਂ ਸਵੇਰੇ ਗਾਣੇ 'ਤੇ ਗੱਲ ਕੀਤੀ ਸੀ ਕਿ ਯਾਰ ਸਾਡਾ ਕਿਸਾਨੀ ਦਾ ਮਤਲਬ ਸਾਡਾ ਗਾਣਾ, ਸਾਡੇ ਕਲਚਰ ਦਾ ਗਾਣਾ ਆਵੇ ਤਾਂ ਅਸੀਂ ਉਸਨੂੰ ਦੇਖਦੇ ਨਹੀਂ, ਭੈਣ 'ਚੋਂ ਗੱਲੀ ਛੱਲੀ ਕੋਈ ਜਨਾਨੀ ਕੋਈ ਕੰਜਰ ਕੰਮ ਕਰਨ ਆ ਜਾਂਦਾ ਤਾਂ ਅਸੀਂ ਲੋਕ ਮਾਰ ਮਾਰ ਕੇ ਵਿਊ ਮਾਰ ਮਾਰ ਕੇ ਕਮੈਂਟ ਭੈਣ 'ਚੋਂ ਕਮੈਂਟ ਬਾਕਸ ਹੀ ਪਾੜ ਦਿੰਦੇ ਅਸੀਂ, ਫਰਕ ਵਿਊ ਦਾ ਪਤਾ ਹੀ ਨਹੀਂ, ਭੈਣ 'ਚੋਂ ਇੰਨੀ ਰੇਂਜ ਨਾਲ ਜਾਂਦੇ ਨੇ ਤਾਂ ਅੱਜ ਤਾਂ ਸਮਝ ਹੀ ਕੋਈ ਨਹੀਂ ਹੁੰਦੀ, ਅਤੇ ਜਿਹੜੀ ਗੱਲ ਸਾਰੇ ਸੁਣਨ ਵਾਲੇ ਹੁੰਦੀ, ਸਾਡੇ ਕਰਨ ਵਾਲੀ ਹੁੰਦੀ, ਅਸੀਂ ਲੋਕ ਉਸਨੂੰ ਵੇਖਦੇ, ਮਤਲਬ ਕਿ ਅਸੀਂ ਉਸ ਰਾਹ ਨਹੀਂ ਲੰਘ ਜਾਂਦੇ, ਜਿਵੇਂ ਆਉਂਦੇ ਨਹੀਂ ਸਿਆਣੇ ਬੰਦੇ ਕਿ ਜਿਸ ਰਾਹ ਨਹੀਂ ਜਾਣਾ ਉਸ ਰਾਹ ਦਾ ਕੀ ਕਰਨਾ। ਬਹਾਲ ਜੀ ਠੀਕ ਹੈ, ਜੇ ਕਿਸੇ ਨਹੀਂ ਕਰਨਾ ਤਾਂ ਕੋਈ ਨਹੀਂ, ਅਸਾਂ ਨੇ ਕਰਨਾ, ਅਸੀਂ ਤਾਂ ਪੰਜਾਬੀ ਹਾਂ, ਪੰਜਾਬੀ ਵੀਰ ਨੇ, ਸਾਡੇ ਤਾਂ ਪੰਜਾਬੀ ਵੀਰ ਸਾਡੇ ਤਾਂ ਕਿਸਾਨੀ ਕਰਨਾ ਲੱਗ ਬੈਠੇ ਨੇ, ਅਤੇ ਅਸੀਂ ਉਹਨਾਂ ਦੀ ਸਪੋਰਟ ਜਾਂ ਫੁੱਲ ਲਾਉਂਦੇ ਸ਼ੁਰੂ ਤੋਂ ਲੱਗ ਕੇ ਐਂਡ ਤੱਕ, ਜਿੱਦਾਂ ਜੇ ਕੰਮ ਨਹੀਂ ਮੁੱਕੇਗਾ ਉਹਨੇ ਦੇਰ ਅਸੀਂ ਵੀਰ ਤੁਹਾਡੇ ਨਾਲ ਆ, ਬਾਂਹ ਨਾਲ ਬਾਂਹ ਬੰਨ ਕੇ, ਜਿਵੇਂ ਅਸੀਂ ਆਉਂਦੇ ਨਹੀਂ ਕਿ ਮਤਲਬ ਕਿਸਾਨਾਂ ਨਾਲ ਆ ਖੜੇ ਹਾਂ, ਅਤੇ ਬਾਕੀ ਬਾਈ ਗਾਣਾ ਦੇਖ ਰਹੇ ਹਾਂ ਪੰਜਾਬ ਪੁਰਾਣਾ ਵੀ, ਅਤੇ ਦੇਖ ਕੇ ਫਿਰ ਕਰਾਂਗੇ ਗੱਲਾਂ ਬਾਤ ਵੀਰਾਂ ਨਾਲ। ਸਾਰੇ ਵੀਰ ਦੇਖੋ ਜੀ, ਨੈੱਟ ਗੈਟ ਸ਼ੁਰੂ ਕਰਦੇ, ਵਿਰਾਸਤ ਸੰਧੂ ਮਿਊਜ਼ਿਕ ਬਾਜ ਮੀਡੀਆ। ਕਿਸੇ ਤੋਂ ਨਾ ਕਿਹਾ ਚੱਤਿਆ ਜੀ, ਅਸੀਂ ਉੱਥੇ ਤੇਕਾਂ ਮਾਰੀਆਂ, ਆਹ ਜੱਗ ਮਲਤਾਨ ਬਾਰੇ ਗੌਰ ਨਾਲ ਪੜੀ ਕਿਵੇਂ ਜਾਨਾ ਵਾਰੀਆਂ, ਜਿਹੜੇ ਹਾਥੀਆਂ ਤੇ ਖੜ ਜਾਂਦੇ ਮੂਰੇ ਅੜ ਕੇ, ਬੜੇ ਤਾਰਾ ਸਿੱਖ ਜਿਹੇ ਕਿਰਦਾਰ ਹੋਣਗੇ, ਉਹ ਗੋਰੇ ਦੀਆਂ ਪੜੀ ਕਦੇ ਹੱਥ ਲਿਖਤਾ ਕੀਤੇ ਅੰਦਰ ਲਾਈਨ ਸਰਦਾਰ ਹੋਣਗੇ, ਗੋਰੇ ਦੀਆਂ ਪੜੀ ਕਦੇ ਹੱਥ ਲਿਖਤਾ ਕੀਤੇ ਸਰਦਾਰ ਸੀ, ਪੱਗਾਂ ਨਾਲ ਇੱਜ ਤਾਨੂੰ ਕੱਜਿਆ ਜਦੋਂ, ਦੱਸੋ ਕਿਹੜੀ ਵਾਰ ਸੀ, ਮਰਦਿਆਂ ਨੇ ਬੜੀਆਂ ਸ਼ਲਾਂਘਾਂ ਮਾਰੀਆਂ, ਨਾ ਹੋਏ ਸਿੰਘਾਂ ਵੇਚਦੇ, ਟੋਗਰੇ ਨੇ ਮਿੰਟਾਂ ਚ ਮੁਲਕ ਵੇਚਦਾ ਹੋ ਜਿਵੇਂ ਕੱਟਾ ਵੇਚਦੇ, ਟੋਗਰੇ ਨੇ ਮਿੰਟਾਂ ਚ ਮੁਲਕ ਵੇਚਦਾ ਹੋ ਜਿਵੇਂ ਕੱਟਾ ਵੇਚਦੇ, ਸ਼ਹੀਦ ਕਿਵੇਂ ਹੋਇਆ ਕਿੰਨਾ ਵਫਾਦਾਰ ਸੀ, ਘੋੜਿਆਂ ਨੂੰ ਪਾਣੀ ਵਿੱਚ ਕੌਣ ਦਿਸਿਆ ਉਹ ਕਿਹਦਾ ਫੌਜਦਾਰ ਸੀ, ਸਾਥੋਂ ਜਾਂਦਾ ਨਹੀਂ ਉਹ ਸਾਡਾ ਹੀ ਹੰਕਾਰ ਟਾਇਆ, ਉਹਨੇ ਸੀ ਜੀ ਘੋੜਾ ਟਾਲਿਆ, ਉਹ ਮਿਸਲਾਂ ਦਾ ਕਰਕੇ ਮਸਾਲਾ ਸ਼ੇਰ ਨੇ ਜੀ ਕੁੰਡੇ ਵਿੱਚ ਪਾਲਿਆ, ਮਿਸਲਾਂ ਦਾ ਕਰਕੇ ਮਸਾਲਾ ਸ਼ੇਰ ਨੇ ਜੀ ਕੁੰਡੇ ਵਿੱਚ ਪਾਲਿਆ, ਕਮਾਲ ਬਈ ਐਂਡ ਮਨ ਪਾਕੋ ਬਈ ਕਮਾਲ ਬਈ।
ਜੰਗ ਵੱਲ ਮੂੰਹ ਕਰਦਾ ਹੋ ਜਿਹਨੂੰ ਕਿਹੜਾ ਕੁੱਟਦਾ जिस मतलब सारे पैरे मतलब जिते मुख दे शुरुआत जिथे होंदी है ते एंड जेरे पैरे ते होंदी है मतलब भाई वह कौन है जिहड़े मतलब सिखां दे भाई हीरो ने हरी सिंह नलवा जी ਉਹਨਾਂ ਦੀ ਗੱਲਬਾਤ ਹੋਈ ਹੈ ਉਹਨਾਂ ਦਾ ਗਾਣਾ ਮਤਲਬ ਬੋਲਿਆ ਗਿਆ ਸ਼ੁਰੂ ਤੋਂ ਜਿਹੜੀ ਉਹਨਾਂ ਗੱਲ ਕੀਤੀ ਹੈ ਕਿ ਮਤਲਬ ਕਿਸੇ ਕੋਲ ਉਹਨੇ ਸੀ ਜਿੱਤਿਆ ਗਿਆ ਅਫਗਾਨ ਇਹਨਾਂ ਨੇ ਜਿੱਤਿਆ ਸੀ ਬਾਈ ਉੱਥੇ ਤੋਪਾਂ ਨੂੰ ਕੰਧੇ ਲਾ ਕੇ ਮਤਲਬ ਜਦੋਂ ਜਿੱਤ ਗਏ ਸਨ ਇਹ ਹਾਰੇ ਚੱਲੇ ਹਨ ਅਤੇ ਤੋਪਾਂ ਜਿਹੜੀਆਂ ਸਿਰਫ ਚੱਲਦੀਆਂ ਉਹਨਾਂ ਨੇ ਹੁਣ ਤੋਪ ਉਹਦੇ ਚੱਲ ਸਕਦੀ ਜਦੋਂ ਖਿਲਰ ਗਈਆਂ ਸਨ ਤੋਪਾਂ ਮਤਲਬ ਉਹਨਾਂ ਕੰਧਾ ਲਾ ਕੇ ਜਿਹੜਾ ਤੋਪ ਜਿਹੜਾ ਜਾ ਕੇ ਲੱਗੇਗਾ ਤੋਪ ਨੂੰ ਸ਼ਹੀਦ ਹੋ ਜਾਏਗਾ ਨਾਲ ਬਚੇਗਾ ਨਹੀਂ ਫਿਰ ਵੀ ਬੜੇ ਜਿਹੇ ਨੌਜਵਾਨ ਜਿਹੜੇ ਸਨ ਮਤਲਬ ਹਰੀ ਸਿੰਘ ਨਲਵਾ ਦੇ ਦੌਰ ਦੇ ਵਿੱਚ ਉਹ ਆਏ ਆਪਣਾ ਉਹਨਾਂ ਨੇ ਵੱਧ ਤੋਂ ਵੱਧ ਹਿੱਸਾ ਲਿਆ ਤਾਂ ਉਹਨਾਂ ਨੇ ਬਾਈ ਜੀ ਆਪਣਾ ਲਾ ਕੇ ਮੋਢੇ ਦਾ ਢਾਹ ਕੇ ਚੱਕੋ ਜਿਹੀਆਂ ਟੈਂਕਾਂ ਦੇ ਟੈਂਕ ਜਿਹੜੇ ਅਗਲੇ ਮਤਲਬ ਦੱਸ ਰਹੇ ਸਨ ਹਰੀ ਸਿੰਘ ਨਲਵਾ ਜਿਹੜੇ ਉਹਨਾਂ ਨੇ ਦੱਸਿਆ ਬੇਰੇ ਸੁੱਟੇ ਮਤਲਬ ਫਾਲੇ ਜਿਹਨਾਂ ਨੂੰ ਹਰਿਆਣੇ ਪਿਆ ਉਹ ਸੁੱਟੇ ਤੋਂ ਨਾਲ ਅਫਗਾਨਿਸਤਾਨ ਹੈ ਜਿਹੜੇ ਹਾਥੀਆਂ ਦੇ ਅੱਗੇ ਮਤਲਬ ਆ ਖੜ ਜਾਂਦੇ ਤਾਰਾ ਸਿੰਘ ਜੀ ਜਿਹੜੇ ਬਾਈ ਕੇ ਮਤਲਬ ਜਿਹਨਾਂ ਨੇ ਹਾਥੀ ਦਾ ਨੱਡਾ ਰੋ ਕੇ ਜਿਹੜੇ ਮੁਕਾਬਲਾ ਕਰਦੇ ਹੁੰਦੇ ਸਨ ਬੇਖੌਫ ਹੋ ਕੇ ਜਿਹਨੂੰ ਅਸੀਂ ਆਉਂਦੇ ਉਹ ਮੁਕਾਬਲਾ ਕਰਦੇ ਹੁੰਦੇ ਸਨ ਹਾਥੀ ਦਾ ਤਾਰਾ ਸਿੰਘ ਜੀ ਉਹਨਾਂ ਦਾ ਨਾਮ ਸੀ ਅਤੇ ਜਿਹੜਾ ਤਾਰਾ ਤੇਗਾ ਮਤਲਬ ਸੁੱਟੀਆਂ ਅਫਗਾਨਿਸਤਾਨ ਜਿਹੜਾ ਮਤਲਬ ਮੁਲਕ ਕੋਈ ਜਿੱਤ ਹੀ ਨਹੀਂ ਸਕਦਾ ਅਫਗਾਨਿਸਤਾਨ ਮੁਲਕ ਸੀ ਬਾਈ ਉਹ ਜਿੱਥੇ ਇਹਨਾਂ ਨੇ ਮਤਲਬ ਕਿ ਆਪਣਾ ਤੇਗਾ ਸੁੱਟ ਕੇ ਅਤੇ ਅਫਗਾਨਿਸਤਾਨ ਨੂੰ ਜਿੱਤਿਆ ਜਿੱਥੋਂ ਉਹਨਾਂ ਨੇ ਜਿੱਤ ਕੇ ਅਤੇ ਆਪਣੀ ਇਹਨਾਂ ਨੇ ਮਤਲਬ ਕਾਵਿਸ਼ ਜਿਹੜੀ ਹੈ ਗਾਂ ਵਧਾਈ ਪੰਜਾਬ ਜਿਹੜਾ ਗਾਂ ਨੂੰ ਤੋੜਿਆ ਪਹਿਲੋਂ ਪੰਜਾਬ ਜਿਹੜਾ ਸੀ ਮੁਲਤਾਨ ਤੱਕ ਮੁਲਤਾਨ ਦੇ ਚਰਚੇ ਹੁੰਦੇ ਮੁਲਤਾਨ 'ਚ ਜਿਹੜੀ ਜੰਗ ਹੋਈ ਸੀ ਜਦੋਂ ਤੁਹਾਨੂੰ ਵੀਰਾਂ ਨੂੰ ਪਤਾ ਹੀ ਹੋਣਾ ਜਾਂ ਹਿਸਟਰੀ ਤੁਸੀਂ ਵੀਰਾਂ ਨੇ ਪੜ੍ਹੀ ਹੋਈ ਤਾਂ ਲਾਜ਼ਮੀ ਪੜਦਾ ਹੈਗਾ ਜੇ ਨਹੀਂ ਤਾਂ ਫਿਰ ਮੇਰਾ ਵੀਰ ਪੜ੍ਹੋ ਹਿਸਟਰੀ ਕਿਉਂਕਿ ਸਾਡੇ ਪੰਜਾਬ ਦੀ ਹਿਸਟਰੀ ਜਿਹੜੀ ਬਹੁਤ ਹੀ ਅਮੇਜ਼ਿੰਗ ਅਤੇ ਬਹੁਤ ਹੀ ਕਮਾਲ ਹੈ ਬਾਈ ਸਾਡੀ ਹਿਸਟਰੀ ਨਾਲ ਦੀ ਵਰਲਡ ਹਿਸਟਰੀ ਨਹੀਂ ਹੈਗੀ ਬਾਈ ਹਜੇ ਤੱਕ ਵਰਲਡ ਹਿਸਟਰੀ ਚੱਲਣ ਲਈ ਨਾ ਸਾਡੀ ਪੰਜਾਬੀਆਂ ਦੀ ਹਿਸਟਰੀ ਨਾਲ ਹਜੇ ਤੱਕ ਉਹ ਨਹੀਂ ਰਲ ਸਕੀ ਜੇ ਮੈਨੂੰ ਦਿੱਤੇ ਯਕੀਨ ਨਹੀਂ ਵੀਰਾਂ ਨੂੰ ਅਤੇ ਸਾਰੇ ਵੀਰ ਆਪਣਾ ਪੜ੍ਹ ਕੇ ਹਿਸਟਰੀ ਦਾ ਮੈਨੂੰ ਲਾਜ਼ਮੀ ਕਮੈਂਟ ਕਰਕੇ ਦੱਸਿਆ ਕਿ ਬਾਈ ਹਾਂ ਤੂੰ ਸੱਚ ਕਹਿ ਰਿਹਾ ਸੀ ਜਾਂ ਝੂਠ ਕਹਿ ਰਿਹਾ ਸੀ ਬਾਈ ਤੂੰ ਜਿਹਦੇ ਨਾਲ ਗੱਲ ਕੀਤੀ ਕਿ ਗੋਰੇ ਦੀਆਂ ਹੱਥ ਲਿਖਤਾਂ ਮਤਲਬ ਗੋਰੇ ਦੇ ਹੱਥ ਨਾਲ ਜਿਹੜੀ ਕਿਤਾਬ ਲਿਖੀ ਹੋਏਗੀ ਨਾ ਉਸ ਕਿਤਾਬ ਨੂੰ ਤੂੰ ਪੜ੍ਹੀ ਮਤਲਬ ਗੋਰਿਆਂ ਦੀ ਹਿਸਟਰੀ ਸਿਆਣਾ ਕਿ ਪਹਿਲੋਂ ਸਾਡੇ ਨਾਲ ਗੋਰੇ ਆਏ ਸਨ ਬਾਕੀ ਗੋਰਿਆਂ ਨਾਲ ਸ਼ਾਇਦ ਅਸੀਂ ਪਹਿਲੇ ਆਈ ਹੋਏ ਨਾ ਗੋਰਿਆਂ ਦੀ ਜਿਹੜੀ ਮਤਲਬ ਹਿਸਟਰੀ ਪੜ੍ਹੇਗਾ ਨਾ ਉਹ ਕਿਤਾਬ ਉਹਨਾਂ ਦੀ ਜਿਹੜੀ ਉਹਨਾਂ ਹਿਸਟਰੀ ਲਿਖੀ ਹੋਏਗੀ ਉਸ ਦੇ ਅੰਡਰਗਰਾਊਂਡ ਮਤਲਬ ਉਹਦੇ ਅੰਦਰਲੇ ਖਾਤੇ ਜਿਹੜੇ ਪੰਨਿਆਂ ਦੇ ਚਾਰ ਸਵੇਰੇ ਨੇ ਨਾ ਉਹ ਇਹ ਸਰਦਾਰ ਹੋਣਗੇ ਹੋਰ ਇਹਨਾਂ ਤੋਂ ਇਲਾਵਾ ਕੋਈ ਨਹੀਂ ਹੋਏਗਾ ਉਹਨੇ ਖੈਬਰ ਉੱਤੇ ਜਿਹੜਾ ਮੰਜਾ ਡਾ ਕੇ ਬਹਿ ਜਾਣਾ ਸੀ ਮਤਲਬ ਉਹ ਕਿਹੜਾ ਬੰਦਾ ਸੀ ਦੱਸੋ ਹਾਂ ਕਿਹੜਾ ਬੰਦਾ ਸਾਰੇ ਵੀਰ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੇ ਤਾਂ ਆਪਣੇ ਇਮਾਨ ਦੇ ਨਾਲ ਕਿ ਮੇਰੇ 10 ਮਿੰਟ ਤੋਂ ਪਹਿਲਾਂ ਪਹਿਲਾਂ ਜਿਸ ਬੰਦੇ ਨੂੰ ਪਤਾ ਤਾਂ ਮੈਂ ਦੱਸਾਂਗਾ ਬਾਈ ਮੈਂ ਮੁਸਲਮਾਨ ਹਾਂ ਚਲੋ ਸਿੱਖ ਤਾਂ ਨਹੀਂ ਹੈਗਾ ਮੁਸਲਮਾਨ ਮਾਸ਼ਾਅੱਲਾ ਮੈਂ ਅਤੇ ਮੈਂ ਦੱਸਾਂਗਾ ਬਾਈ ਉਹ ਹਰੀ ਸਿੰਘ ਨਲਵਾ ਸੀ ਜਿਹੜਾ ਕਿਲ੍ਹਾ ਖੈਬਰ ਦੇ ਉੱਤੇ ਜਾ ਕੇ ਮੰਜਾ ਡਾ ਕੇ ਬਹਿ ਗਿਆ ਸੀ ਮਰੱਠਾ ਮਤਲਬ ਜਿਹੜਾ ਉਹਨਾਂ ਲਫ਼ਜ਼ ਨਾਲ ਲਿਆ ਮਰੱਠਾ ਮਤਲਬ ਇਹ ਫੌਜ ਸੀ ਇੱਕ ਜਿਨ੍ਹਾਂ ਨੇ ਬੜੀਆਂ ਛਲਾਂਗਾਂ ਮਾਰੀਆਂ ਅਤੇ ਸਿੰਘਾਂ ਨਾਲ ਨਹੀਂ ਰਲ ਸਕੇ ਹੈਗੇ ਉਹਨਾਂ ਲੱਖਾਂ ਕੋਸ਼ਿਸ਼ਾਂ ਕੀਤੀਆਂ ਕਾਵਿਸ਼ਾਂ ਕੀਤੀਆਂ ਜ਼ੋਰ ਲਾਇਆ ਆਪਣਾ ਬਾਕੀ ਸਿੰਘਾਂ ਨਾਲ ਮੁਕਾਬਲਾ ਨਹੀਂ ਕਰ ਸਕੇ ਉਹਨਾਂ ਦੇ ਬਰਾਬਰ ਨਹੀਂ ਹੋ ਸਕੇ ਆਖਿਰ ਸਿੰਘਾਂ ਨੇ ਜੰਗ ਜਿੱਤ ਲਈ ਇਸ ਦੋਗਲੇ ਨੇ ਭੈਣ ਚੋ ਕੰਜਰ ਦਾ ਜਿਹੜਾ ਮਤਲਬ ਅਸੀਂ ਜਿਹਨੂੰ ਬਗੈਰਤ ਆਖ ਸਕਦੇ ਹਾਂ ਅਸੀਂ ਕਿ ਮਤਲਬ ਕੋਈ ਵੀ ਲਫ਼ਜ਼ ਮਾਰੋ ਲਫ਼ਜ਼ ਜਿਹੜਾ ਬਗੈਰਤ ਕਹਿੰਦੇ ਆ ਨਾ ਇਸ ਲਫ਼ਜ਼ ਦੀ ਬਿਸਤੀ ਹੈ ਬਗੈਰਤ ਦੀ ਉਸ ਮੋਦੀ ਦੀ ਨਹੀਂ ਬਿਸਤੀ ਹੈਗੀ ਇਹ ਜਿਹੜਾ ਲਫ਼ਜ਼ ਬਗੈਰਤ ਮੈਂ ਕਹਿ ਰਿਹਾ ਨਾ ਇਸ ਲਫ਼ਜ਼ ਦੀ ਬੇਇੱਜ਼ਤੀ ਹੋ ਗਈ ਉਸ ਮੋਦੀ ਦੀ ਬੇਇੱਜ਼ਤੀ ਨਹੀਂ ਹੋ ਸਕਦੀ ਮੈਨੂੰ ਇੰਨਾ ਪਤਾ ਕਿਉਂਕਿ ਲੋਕ ਉਸ ਪੂਜਦੇ ਨੇ ਉੱਥੇ ਉਹ ਨਹੀਂ ਥੱਲੇ ਲੰਮ ਕਦੇ ਹੁੰਦੇ ਉਹ ਲੋਕ ਚੁੱਕਣ ਵਾਲੇ ਅਸੀਂ ਲੋਕ ਸਾਡੇ ਜ਼ਮੀਰ ਮਰ ਗਏ ਸਾਡਾ ਅੰਦਰ ਮਰ ਗਿਆ ਯਾਰ ਅਸੀਂ ਬਗੈਰਤ ਹੋ ਗਏ ਹਾਂ ਲੋਕ ਕਿਹੋ ਜਿਹੇ ਲੋਕ ਅਸੀਂ ਹੋ ਗਏ ਹਾਂ ਯਾਰ ਸਾਡਾ ਮਤਲਬ ਉਹਨੇ ਮੁਲਕ 2 ਮਿੰਟਾਂ 'ਚ ਟੈਡੀ ਪੈਸਾ ਨਹੀਂ ਵੇਚਦਾ ਸੌਦਾ ਕਰਦਾ ਸੀ ਲੋਕ ਭੈਣ ਚੋ ਜੀ ਚੁੱਪ ਕਰਕੇ ਬੈਠੇ ਹਾਂ ਯਾਰ ਸਾਨੂੰ ਤਾਂ ਲੰਘ ਜਾਣਾ ਚਾਹੀਦਾ ਅਜੇ ਬੰਦੇ ਦੇ ਵਿੱਚੋਂ ਦੀ ਜਿਹਨੇ ਸਾਡਾ ਨਹੀਂ ਵੇਖਿਆ ਸਾਡੇ ਦੋਸਤਾਂ ਨੇ ਵੇਖਿਆ ਸਾਡੇ ਮੁਲਕ ਨੇ ਵੇਖਿਆ ਸਾਡੇ ਕਿਸਾਨ ਵੀਰ ਉੱਥੇ ਬਹਿ ਕੇ 2 ਸਾਲ ਤੋਂ ਤਕਰੀਬਨ ਧਰਨਾ ਕਰ ਰਹੇ 1.5 ਸਾਲ ਤੋਂ ਸਰਦੀਆਂ ਗਰਮੀਆਂ ਬਾਰਿਸ਼ ਹਨੇਰੀ ਮੀਂਹ ਕਰੀ ਹਰ ਸ਼ਾਇਦ ਉੱਥੇ ਵੀ ਸਾਡੀ ਯਾਰ ਇਹਨੂੰ ਕਿਉਂ ਭੈਣ ਚੋ ਨੂੰ ਤਰਸ ਨਹੀਂ ਆਉਂਦੀ ਬਗੈਰਤ ਹੀ ਹੋ ਗਿਆ ਨਾ ਮਤਲਬ ਬਗੈਰਤ ਲਫ਼ਜ਼ ਦੀ ਬੇਇੱਜ਼ਤੀ ਹੋ ਰਹੀ ਹੈ ਉਸ ਦੀ ਤਾਂ ਨਹੀਂ ਹੋ ਰਹੀ ਹੈਗੀ ਬਾਈ ਯਾਰ ਕੋਈ ਨਾ ਖੁਦਾ ਖੋਫੀ ਇਸ ਬੰਦੇ ਨੂੰ ਆਖੋ ਕਿ ਤੇਰੀ ਮਿਹਰਬਾਨੀ ਮੇਰਾ ਕਿਤੇ ਇੰਨਾ ਕੋਈ ਟੋਟਾ ਹੀ ਕੱਢ ਕੇ ਇਸ ਬੰਦੇ ਨੂੰ ਵਿਖਾਲ ਦਿਓ ਕਿ ਯਾਰ ਤੇਰੀ ਮਾਂ ਭੈਣ ਇਹ ਕਰਦਾ ਤੂੰ ਸਮਝ ਇਸ ਗੱਲ ਨੂੰ।
ਉਸ ਤੋਂ ਬਾਅਦ ਜਿਹੜੀ ਗੱਲ ਹੋਈ ਸੂਰਾ ਸਿੰਘ, ਮਤਲਬ ਸੂਰਾ ਸਿੰਘ ਜਿਹੜਾ ਤੀਸਰੇ ਪਹਿਲਾਂ ਗੱਲ ਹੋਈ ਕਿ ਕਿਵੇਂ ਸ਼ਹੀਦ ਹੋਇਆ, ਕਿੰਨੇ ਕੀਤਾ ਉਹਨੂੰ, ਕਿਹੜੇ ਹਿਸਾਬ 'ਚ ਹੋਇਆ ਅਤੇ ਉਹਨੇ ਸਾਡੇ ਕੋਲ ਮਤਲਬ ਆਪਣਾ ਅਹੰਕਾਰ ਜਿਹੜਾ ਮਤਲਬ ਸਾਡੇ ਚਾਕਰ ਜਿਹੜੀ ਮਤਲਬ ਜਿਹੜੀ ਮੈਂ ਦੱਸਣ ਡਿਆ ਮੈਂ ਤੁਹਾਨੂੰ ਲੋਕਾਂ ਨੂੰ ਕਿ ਜਿਹੜੇ ਤੁਸੀਂ ਲੋਕ ਆਪਣੀ ਮੈਂ ਲੈ ਕੇ ਆਪਣੇ ਘਰ ਬੈਠੇ ਹੋ, ਅਸੀਂ ਵੱਡੇ ਕਿਸਾਨ ਆ, ਸਾਡੇ ਕੋਲ ਪਹਿਲੀ ਬੰਨਾ ਖੁੱਲ੍ਹਾ ਯਾਰ, ਗਰੀਬ ਲੋਕ ਵੀ ਇਨਸਾਨ ਨੇ ਸਾਡੇ ਅੱਗੇ, ਉਹ ਇਨਸਾਨ ਨੇ, ਉਹ ਮਖਲੂਕ ਨਹੀਂ ਅੱਲਾ ਦੀ, ਉਹਨੇ ਕਿਵੇਂ ਹੋਇਆ, ਉਹਨੇ ਗੋਰਾ ਢਾ ਲਿਆ ਸੀ, ਉਹਨੇ ਸਾਡੇ ਕੋਲ ਆਪਣੀ ਆਕੜ ਨਹੀਂ ਢਾਈ ਜਾਂਦੀ, ਸਾਡੇ ਕੋਲ ਆਪਣੀ ਮੈਂ ਨਹੀਂ ਢਾਈ ਜਾਂਦੀ ਯਾਰ, ਉਹਨੇ ਕਿਵੇਂ ਸ਼ਹੀਦ ਹੋਇਆ, ਉਹਨੂੰ ਮਤਲਬ ਇੱਕ ਗੋਰੇ ਨੂੰ ਢਾ ਲਿਆ ਉਹਨੇ ਤਾਂ ਉਹਦੀਆਂ ਪਰ ਝੰਗ ਰਗੜਾ ਰਹੀਆਂ, ਅਤੇ ਗੋਰਿਆਂ ਨੇ ਆਖਿਆ ਜੇ ਤੁਸੀਂ ਬਚਣਾ ਹੁਣ ਇਹਨਾਂ ਸਿੱਖਾਂ ਦਾ, ਮਤਲਬ ਇਹਨਾਂ ਨਾਲ ਹੱਥ ਮਿਲਾਓ, ਇਹਨਾਂ ਨਾਲ ਯਾਰੀ ਪਾਓ, ਇਹਨਾਂ ਨੂੰ ਆਪਣੇ ਵਿੱਚ ਸ਼ਾਮਿਲ ਕਰੋ, ਇਹਨਾਂ ਨੂੰ ਸਰਕਾਰ ਦਿਓ ਆਪਣੀ, ਮਤਲਬ ਆਪਣੀ ਗੌਰਮੈਂਟ ਜਿਹੜੀ ਸਰਕਾਰ ਜਿਹੜੀ ਬਾਦਸ਼ਾਹ ਦੀ ਗੋਰਿਆਂ ਦੀ, ਉਹਦੇ ਵਿੱਚ ਉਹਨਾਂ ਲਾ ਕੇ ਇਹਨਾਂ ਨੂੰ ਅਤੇ ਆਪਣੇ ਵਿੱਚ ਇਹਨਾਂ ਨੂੰ ਲਾ ਕੇ, ਅਤੇ ਫਿਰ ਇਹਨਾਂ ਨੂੰ ਮਤਲਬ ਦੋਗਲੇ ਪਾਣੀ 'ਚ ਕਰਕੇ ਵੇਚਦਾ, ਜਿਵੇਂ ਹੁਣ ਦੋਗਲਾ ਪਾਣੀ ਕੇ ਮੋਦੀ ਸਰਕਾਰ ਕਰਨ ਦੀ, ਸਾਡਾ ਮੁਲਕ ਵੇਚਣ ਦੀ ਬਾਨੀ ਡਾਨੀ ਅੱਗੇ, ਕਿ ਜਿਹਨਾਂ ਦੇ ਟੱਟੇ ਚੁੱਕ ਕੇ ਖਾਣ ਡਿਆ, ਮਤਲਬ ਬਾਈ ਮੈਨੂੰ ਨਹੀਂ ਦਿਮਾਗ ਮੇਰਾ ਫਿਰਿਆ ਅਤੇ ਮੈਂ ਨਹੀਂ ਵਿਸ਼ਾ ਪਰ ਮੁਖਾ ਦੀ ਨਾ ਜਿਹੜਾ ਘੰਟਾ ਮੇਰਾ ਪੁੱਟਣਾ ਅਤੇ ਆ ਕੇ ਪੁੱਟ ਲਵੇ, ਇਹਦੇ 'ਚ ਕੋਈ ਗੱਲ ਨਹੀਂ ਆ ਗਈ, ਅਤੇ ਬਾਕੀ ਜਿਹੜੀ ਗੱਲਬਾਤ ਹੈ ਉਹ ਕਰਾਂਗੇ ਬਾਈ, ਗੱਲ ਜਿਹੜੀ ਆਕਲ ਵਾਲੀ ਆਕਲ ਜੀ ਸਿੱਧੀ ਸਿੱਧੀ ਬਾਈ ਸੂਰਾ ਸਿੰਘ ਦਾ ਜਿਹੜਾ ਜ਼ਿਕਰ ਇਹਨਾਂ ਦੱਸਿਆ ਕਿਵੇਂ ਸ਼ਹੀਦ ਹੋਇਆ, ਬਾਈ ਮੈਨੂੰ ਨਹੀਂ ਇਸ ਗੱਲ ਦੇ ਲਾਂਗੇ ਬਾਈ ਕਿਵੇਂ ਸ਼ਹੀਦ ਹੋਇਆ, ਬਾਕੀ ਤੁਸੀਂ ਵੀਰ ਨੂੰ ਸਿੱਖ ਰੀਜ਼ਮ ਹੋ, ਤੁਸੀਂ ਵੀਰ ਤੁਹਾਡੇ ਕਮਿਊਨਿਟੀ ਦਾ, ਤੁਹਾਡੀ ਬਰਾਦ ਜਿਹਦਾ, ਤੁਹਾਡੇ ਮਜ਼ਹਬ ਦਾ, ਤੁਸੀਂ ਵੀਰ ਮੈਨੂੰ ਗਾਈਡ ਲਾਜ਼ਮੀ ਕਰੋਗੇ, ਅਤੇ ਬਾਕੀ ਬਾਈ ਜਿਹੜਾ ਅਗਲੇ ਬਾਰੇ ਗੱਲ ਕੀਤੀ ਜਾਵੇ ਕਿ ਜਿਹੜੀ ਅਗਲੇ ਗੱਲ ਕਹੀ ਸੀ, ਮੈਂ ਜਿਹੜਾ ਮਤਲਬ ਕਿ ਡੇਲੀ ਬਾਰਡਰਾਂ 'ਤੇ ਰਾਖੀ ਕਰਨ ਤੁਰ ਜਾਂਦਾ, ਕੇਸ ਨੂੰ ਰੱਖ ਕੇ ਆਪਣੇ ਸਿਰਹਾਣੇ ਦੇ ਉੱਤੇ, ਆਪਣੇ ਮੋਢੇ ਦੇ ਉੱਤੇ ਮਤਲਬ ਗੰਨ ਚੁੱਕ ਕੇ ਚਲਾ ਜਾਂਦਾ, ਬਾਰਡਰਾਂ ਦੀ ਰਾਖੀ ਉੱਤੇ ਕਿਹੜਾ ਸੀ, ਜਿਹਨੇ ਦਿੱਲੀ ਦੇ ਵਿੱਚ ਝੰਡਾ ਲਹਿਰਾਇਆ ਸੀ ਆਪਣੀ ਸਰਕਾਰ ਦਾ, ਆਪਣੀ ਹਕੂਮਤ ਦਾ, ਅਤੇ ਛੱਡ ਕੇ ਝੰਡਾ ਲਹਿਰਾ ਕੇ ਦਿੱਲੀ ਜਿਹੜਾ ਹੈ ਉੱਥੇ ਛੱਡ ਕੇ ਉਹਨੂੰ ਟੁੱਟ ਗਿਆ ਸੀ, ਉਹ ਕੌਣ ਸੀ, ਮਤਲਬ ਉਹ ਕੌਮ ਨੂੰ ਕੀ ਆਖੋਗੇ ਜਿਹੜਾ ਮਤਲਬ ਉਹਨਾਂ ਨੇ ਬਾਜ਼ ਦਾ ਨਾਂ ਲਿਆ ਹੈ, ਸਾਹੂ ਬਾਜ਼, ਮਤਲਬ ਉਹਨਾਂ ਜਿਹੜੇ ਮਤਲਬ ਗੁੰਬਦ ਨੇ, ਜਿਹੜੇ ਨੇ ਮੈਂਬਰ ਨੇ, ਮੀਨਾਰ ਨੇ ਜਿਹੜੇ ਇਹਨਾਂ ਦੇ, ਮਤਲਬ ਉਸ ਤੋਂ ਥੱਲੇ ਨੂੰ ਜਿਹੜਾ ਸੋਭਾ ਕਰਦਾ, ਜਿਹੜਾ ਇਹ ਮਤਲਬ ਜਿਹੜਾ ਸੁਲਝਿਆ ਆਇਆ ਨਾ, ਉਸ ਨੂੰ ਥੱਲੇ ਨਹੀਂ ਮਾਰੇਗਾ, ਉਸ ਤਾਂ ਉੱਪਰ ਦੀ ਕੋਸ਼ਿਸ਼ ਨਹੀਂ ਕਰੇਗਾ, ਮਤਲਬ ਸਾਨੂੰ ਇਨਸਾਨ ਉਹਨਾਂ 'ਤੇ ਸ਼ਿਵ ਦਿੱਤੀ ਹੈ, ਅਤੇ ਕੌਣ ਸਨ ਜੀ, ਹਰੀ ਸਿੰਘ ਨਲਵਾ ਜੀ ਬਾਈ, ਲੰਦਨ 'ਚ ਮਤਲਬ ਕਿਹੜਾ ਅਖਬਾਰ ਛਾਇਆ ਹੋਇਆ ਸੀ ਜਿਹੜਾ ਲਾਲੋ ਲਾਲ ਮਤਲਬ ਲਹੂ ਦਾ ਰੰਗੇ ਹੋਏ ਦੇ ਪੰਨੇ ਜਿਹੜੇ ਸਨ ਸਾਰੇ ਲਹੂ ਨਾਲ ਲਏ ਹੋਏ ਸੀ ਬਾਈ, ਗੁਜਰਾਤ ਵਾਲੇ ਮਤਲਬ ਜਿਹੜੀ ਉੱਥੇ ਜੰਗ ਹੋਈ ਸੀ, ਗੁਜਰਾਤ ਦੀ ਜੰਗ ਨੂੰ ਮਤਲਬ ਕਿਹੜਾ ਭੁੱਲ ਸਕਦਾ, ਜਿਹਦੇ ਵਿੱਚ ਜਿਸ ਗੁਜਰਾਤ ਉਦੋਂ ਕੀ ਹੋਇਆ ਸੀ, ਮਤਲਬ ਤੁਹਾਨੂੰ ਦੱਸਾਂ, ਗੋਰੇ ਜਿਹੜੇ ਸਨ ਮਤਲਬ ਉਹਨਾਂ ਨੂੰ ਅਸਾਂ ਲੋਕਾਂ ਨੇ ਭਜਾਇਆ, ਗੁਜਰਾਤ ਦੀ ਜੰਗ ਜਦੋਂ ਸਾਡੀ ਹੋਈ ਸੀ ਉਦੋਂ ਹਰੀ ਸਿੰਘ ਨਲਵਾ ਨੇ ਗੋਰਿਆਂ ਨੂੰ ਮਤਲਬ ਇੰਨਾ ਵਧੀਆ ਜਨਾਨੀਆਂ ਜਿਹੜੀਆਂ ਨੇ ਗੋਰਿਆਂ ਦੀਆਂ ਮਤਲਬ ਵਲੈਤਨਾ ਮਤਲਬ ਜਿਹੜੀ ਬਾਈ ਨੇ ਨਾਲ ਲਿਆ, ਵਲੈਤਨਾ ਅੱਧੀਓ ਜ਼ਿਆਦਾ ਅਸਰ ਹਾਨੀਆਂ ਕਰਦੀਆਂ, ਅਤੇ ਗੋਰੇ ਅੱਗੇ ਲਾ ਕੇ ਦੌੜ ਗਏ ਸਨ, ਉਹ ਅਖਬਾਰ ਜਿਹੜਾ ਸੀ ਗੁਜਰਾਤ ਦੀ ਜੰਗ ਸੀ, ਅਤੇ ਲੰਦਨ ਦੇ ਵਿੱਚ ਛਾਇਆ ਹੋਇਆ ਸੀ, ਲੰਦਨ ਦੀ ਜਿਹੜੇ ਗੋਰੇ ਨੇ ਉਹ ਨਾ ਕੇ ਸਾਡੇ ਗੁਜਰਾਤ 'ਤੇ ਕਬਜ਼ਾ ਕੀਤਾ, ਅਤੇ ਹਰੀ ਸਿੰਘ ਨਲਵਾ ਨੇ ਉਹਨਾਂ ਨੂੰ ਮੂੰਹ ਤੋਂ ਜਵਾਬ ਦੇ ਕੇ ਅਤੇ ਬਾਈ ਉਹਨਾਂ ਦੇ ਨਾਲ ਜਿਹੜਾ ਆਪਣਾ ਸਿੱਧਾ ਕੀਤਾ, ਅਤੇ ਜਿਹੜੇ ਨੇ ਕੰਮ ਕਾਰੇ ਦੱਸੇ ਤੇ ਉਹਨਾਂ ਦੱਸਿਆ ਕਿ ਅਖਬਾਰ ਉੱਥੇ ਛਪਿਆ ਸੀ, ਕਿੱਥੇ ਛਪਿਆ ਸੀ, ਲੰਦਨ ਦੇ ਵਿੱਚ ਬਾਈ ਅਖਬਾਰ ਛਪਿਆ ਸੀ ਗੁਜਰਾਤ ਦੀ ਜੰਗ ਦਾ, ਜਿਹੜਾ ਲਾਲੋ ਲਾਲ ਸੀ, ਮੈਂ ਸਾਨੂੰ ਮਤਲਬ ਇਹ ਜਿਹੜੀਆਂ ਨੇ ਨਾ ਸਾਨੂੰ ਯੋਧੇ ਜਿਹੜੇ ਨੇ ਸਾਨੂੰ ਨਾ ਮਤਲਬ ਭੁੱਲ ਜਾਣਾ ਸੀ, ਉਹਨਾਂ ਯੋਧੇ ਨੂੰ ਮਤਲਬ ਨਾ ਭੁੱਲ ਜਾਈਏ ਜਿਨ੍ਹਾਂ ਨੇ ਛਾਉਣੀਆਂ ਲਾਏ ਸੀ, ਛਾਉਣੀਆਂ ਲਾਈਏ ਜਾ ਕੇ, ਮਤਲਬ ਜਿਨ੍ਹਾਂ ਨੇ ਸਿੱਖ ਨੂੰ ਗੋਰੇ ਨੂੰ ਇੱਕ ਗੋਰੇ ਨੂੰ ਉਮਰ ਸਾਰੀ ਉਮਰ ਦੀ ਕੈਦ ਹੋ ਗਈ, ਸਿਰਫ ਇੱਕ ਸਿੱਖਾਂ ਦੇ ਖਿਲਾਫ ਨਿਕਲ ਦੀ, ਉਹ ਕਿਹੜਾ ਸਿੱਖ ਸੀ ਬਾਈ, ਤੁਸੀਂ ਵੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ, ਜਿਹੜਾ ਵੀਰ ਇਸ ਤੱਕ ਆਪਣੇ ਅੱਜ ਤੱਕ ਤਾਂ ਪੜ੍ਹਦੇ ਨਹੀਂ ਕਿਸੇ ਨਹੀਂ, ਕਿਉਂਕਿ ਜਿਸ ਗਾਣੇ ਦੇ ਵਿਊ 2-10K ਹੋਏ ਨੇ ਭੈਣ 10 ਘੰਟਿਆਂ ਦੇ ਵਿੱਚ, ਉਸ ਨੂੰ ਦੇਖਣ ਵਾਲੀ ਐਕਸ਼ਨ ਕਿਸੇ ਨੇ ਕੀ ਘੰਟਾ ਵੇਖਣਾ ਯਾਰ, ਛੱਡ ਦਿਓ ਤੁਸੀਂ ਇਸ ਗੱਲ ਨੂੰ ਬਾਈ, ਮਤਲਬ ਰਾਣੀ ਚਿੱਤ ਕੌਰ ਚੁੱਪ ਨੇ ਸਨ ਬੈਠੇ ਹੋਣੇ ਦੇ, ਜਿੰਨੀ ਦੇਰ ਉਸ ਸਿੱਖ ਨੂੰ ਮਤਲਬ ਸਜ਼ਾ ਨਹੀਂ ਸੀ ਹੋ ਗਈ ਮੁਕੰਮਲ ਉਹ ਸਿੱਖ ਦੀ, ਉਹਨੇ ਜੇ ਰਾਣੀ ਚਿੱਤ ਕੌਰ ਚਿੱਕ ਨੇ ਸਮੇਂ ਤੋਂ ਕੱਦ ਲਿਖਿਆ ਸੀ ਇਸ ਨੂੰ ਸਜ਼ਾ ਹੋਈ ਸੀ, ਜਿਹੜਾ ਸਿੱਖ ਸੀ ਮਤਲਬ ਜਿਹਨੇ ਸਿੱਖਾਂ ਦੇ ਗੋਰਾ ਸੀ ਜਿਹਨੇ ਸਿੱਖਾਂ ਦੇ ਖਿਲਾਫ ਲਿਖਿਆ, ਸਭ ਤੋਂ ਤੇਲ ਜਿਹੜੀ ਮਤਲਬ ਘੋੜਿਆਂ ਤੋਂ ਵੀ ਤੇਲ ਜਿਹੜੀ ਕੌਮ ਭੱਜਦੀ ਉਹ ਕਿਹੜੀ ਕੌਮ ਹੈ, ਦੱਸੋ ਹਾਂ ਮੇਰਾ ਵੀਰ ਤੁਸੀਂ ਸਾਰੇ, ਮਤਲਬ ਉਹ ਸਿੱਖ ਕੌਮ ਹੈ ਬਾਈ, ਜਿਹੜੀ ਘੋੜਿਆਂ ਤੋਂ ਮਤਲਬ ਤੇਜ਼ ਭੱਜਦੀ ਸੀ ਇਹ, ਜਿਹੜੀ ਮਤਲਬ ਹਰ ਇੱਕ ਨੂੰ ਅਸਾਂ ਦੱਸਣਾ ਕਿ ਸਾਡੀ ਜਿਹੜੀ ਕੌਮ ਹੈ ਮਤਲਬ ਸਿੱਖਾਂ ਦੀ, ਜਿਹੜੀ ਪੰਜਾਬੀ ਮਤਲਬ ਕੌਮ ਹੈ, ਇਹ ਘੋੜਿਆਂ ਤੋਂ ਵੀ ਤੇਜ਼ ਚੱਲਣ ਵਾਲੀ ਕੌਮ ਹੈ, ਫਾਸਟ ਚੱਲਣ ਵਾਲੀ ਕੌਮ ਹੈ, ਜਿਹੜੀ ਕਿਸੇ ਤੋਂ ਹਟਦੀ ਨਹੀਂ, ਕਿਸੇ ਤੋਂ ਜੜਦੀ ਨਹੀਂ, ਜਿਹਨਾਂ ਦਾ ਖੂਨ ਤੁਸੀਂ ਭਾਵੇਂ ਦਰਿਆ 'ਚ ਸੁੱਟੋ, ਭਾਵੇਂ ਜਿਹਨਾਂ ਦਾ ਵਿੱਚ ਸੁੱਟੋ, ਖੂਹਾਂ 'ਚ ਜਿਵੇਂ ਸੁੱਟਿਆ ਉਹਨਾਂ ਨੇ, ਉਂਝ ਸੁੱਟੋ ਬਾਈ, ਜੋ ਮਰਜ਼ੀ ਕਰੋ, ਮਤਲਬ ਤੋਪਾਂ ਜਿਹੜੀਆਂ ਚਲਾਓ, ਛੱਡ ਕੇ ਭੱਜ ਜਾਓ ਤੁਸੀਂ ਗੋਰੇ, ਜੋ ਮਰਜ਼ੀ ਕਰੋ, ਬਾਕੀ ਅਸੀਂ ਹਰ ਇੱਕ ਨੂੰ ਦੱਸਾਂਗੇ ਬਾਈ ਕਿ ਸਭ ਤੋਂ ਤੇਜ਼ ਜਿਹੜੀ ਘੋੜਾ ਨਾਲ ਤੇਜ਼ ਲੜਨ ਵਾਲੀ ਕੌਮ, ਦੌੜਨ ਵਾਲੀ ਕੌਮ ਸਿੱਖ ਹੈ ਬਾਈ, ਆਉਂਦੇ ਨੇ ਨਾ ਸਿੱਖਾਂ ਨੇ ਪੰਜਾਬ, ਮਤਲਬ ਜਿਹੜੇ ਨੇ ਇਹਨਾਂ ਨੇ ਪੰਜਾਬ ਲੁੱਟਿਆ ਬਾਈ, ਪੰਜਾਬ ਕਿਵੇਂ ਲੁੱਟਿਆ, ਮਤਲਬ ਉਹਨਾਂ ਪੁਰਾਣਾ ਪੰਜਾਬ ਜਿਹੜਾ ਲੁੱਟ ਕੇ ਸਾਡੀ ਝੋਲੀ 'ਚ ਪਾਇਆ ਸੀ, ਸਾਡੇ ਵਰਗੇ ਜਿਹੜੇ ਅੱਜ ਕੱਲ੍ਹ ਲੁੱਪ ਜਿਹੜੇ ਨੇ, ਸਾਡੇ ਵਰਗੇ ਜਿਹੜੇ ਫੁੱਦੂ ਬੰਦੇ ਆ, ਮਤਲਬ ਅਸੀਂ ਰਹਿਣ ਡਿਆ ਇੱਥੇ ਜਿਹੜੇ ਫੁੱਦੂ, ਮਤਲਬ ਬਥੇਰੇ ਫਿਰਾਂਡੇ ਦੇ ਵਿੱਚ, ਕਿ ਦੇਖਦੇ ਕੁਝ ਨਹੀਂ, ਇਹੋ ਜਿਹਾ ਗੱਲ ਕੋਲ ਲੱਲੀ ਛੱਲੀ ਆਏ ਤਾਂ ਉਹਨੂੰ ਬੜਾ ਵੇਖਣ, ਕੋਈ ਨੰਗੀ ਜਨਾਨੀ ਆਏ ਤਾਂ ਉਹਨੂੰ ਬੜਾ ਵੇਖਣਗੇ, ਇਹੋ ਜਿਹੇ ਕੰਮ ਨਹੀਂ ਅਸੀਂ ਵੇਖਦੇ, ਉਹਨਾਂ ਨੂੰ ਫੁੱਦੂ ਆਉਂਦੇ ਨੇ ਲੋਕ, ਮੇਰੀ ਜ਼ਬਾਨ ਜਾਂਦੇ ਤੁਹਾਡੇ ਲੋਕਾਂ ਦਾ ਨਹੀਂ ਪਤਾ ਹੈਗਾ, ਉਹਨਾਂ
ਇਹਨਾਂ ਨਾਲ ਬਚਾਈਆਂ। ਬਾਕੀ ਬਾਈ ਮੈਂ ਬੋਲ ਬੋਲ ਕੇ ਮਤਲਬ ਥੱਕ ਗਿਆ ਵਾਂ ਕਿ ਇੰਨਾ ਕੁ ਬੋਲਣਾ ਪਿਆ ਕਿ ਗਾਣੇ ਦੇ ਵਿੱਚ ਵਾਕਈ ਪੁਰਾਣੇ ਪੰਜਾਬ 'ਚ ਐਕਸਪਲੇਨ ਵਾਲੀ ਕਮਾਲ ਦਾ ਮਜ਼ਾ ਆ ਗਿਆ। ਸਹੀ ਗੱਲ ਹੈ, ਅੱਜ ਤੱਕ ਇੰਨੇ ਗਾਣਿਆਂ ਦਾ ਐਕਸਪਲੇਨ ਕੀਤਾ ਕਿਸੇ ਗਾਣੇ ਦਾ ਮਜ਼ਾ ਨਹੀਂ ਆਇਆ। ਫਸਟ ਗਾਣਾ ਮਤਲਬ ਜਿਹੜਾ ਕਿ ਮਤਲਬ ਸਾਡੀ ਸਮਝ ਵਾਲਾ ਆਇਆ, ਜਿਹਦਾ ਅਸੀਂ ਐਕਸਪਲੇਨ ਕਰ ਸਕਦੇ, ਜਿਹਨੂੰ ਅਸੀਂ ਦੱਸ ਸਕਿਆ ਕਿ ਬਾਈ ਇਸ ਹਿਸਾਬ ਦੀ ਗੱਲ ਹੋਈ ਆ। ਅਤੇ ਗੱਲ ਦੀ ਸਾਰੀ ਗੱਲ ਕਰੀਏ ਕਿ ਇਹਦੇ ਵਿੱਚ ਕੀਤਾ ਜਾਏ, ਨਾਮ ਲਿਆ ਜਾਏ ਤਾਂ ਸਿਰਫ ਬਾਈ ਹਰੀ ਸਿੰਘ ਨਲਵਾ ਜੀ ਜਿਹੜੇ ਸਕੂਲ ਨੇ ਸਾਡੇ ਇਹਨਾਂ ਸਿੱਖਾਂ ਬਾਈਆਂ ਦੇ, ਹਰੀ ਸਿੰਘ ਨਲਵਾ ਜੀ, ਉਹਨਾਂ ਦੀ ਗੱਲਬਾਤ ਹੋਈ ਹੈ, ਉਹਨਾਂ ਦਾ ਜ਼ਿਕਰ ਹੋਇਆ, ਉਹਨਾਂ ਦੇ ਉੱਤੇ ਚਰਚਾ ਹੋਈ, ਉਹਨਾਂ ਦੱਸਿਆ ਗਿਆ ਕਿ ਉਹਨਾਂ ਅਫਗਾਨ ਵੀ ਫਤਿਹ ਕੀਤਾ, ਉਹਨਾਂ ਦਿੱਲੀ ਫਤਿਹ ਕੀਤੀ, ਉਹਨਾਂ ਗੁਜਰਾਤ ਵੀ ਫਤਿਹ ਕੀਤਾ, ਉਹਨਾਂ ਗੋਲੇ ਵੀ ਭਜਾਏ, ਉਹਨਾਂ ਸ਼ੇਰ ਦਾ ਚਬਾੜਾ ਵੀ ਪਾ ਲਿਆ। ਪਹਿਲਾਂ ਨਾਮ ਸੀ ਉਹਨਾਂ ਦਾ ਹਰੀ ਸਿੰਘ ਮੁਰਗਾ, ਨਲਵੇ ਦਾ ਖਿਤਾਬ ਮਿਲਿਆ ਸੀ, ਜਦੋਂ ਉਹਨਾਂ ਸ਼ੇਰ ਦਾ ਜਾਬੜਾ ਪਾ ਲਿਆ ਸੀ ਨਾ ਖਿੱਚ ਕੇ, ਉਦੋਂ ਨਾਮ ਹਰੀ ਸਿੰਘ ਸੀ, ਪਹਿਲਾਂ ਮੁਰਗਾ ਹਰੀ ਸਿੰਘ ਨਲਵਾ ਹੋ ਗਿਆ ਸੀ। ਜਦੋਂ ਉਹਨਾਂ ਸ਼ੇਰ ਨੂੰ ਬਿਨਾਂ ਨਹੱਥੇ ਮਤਲਬ ਲੈ ਕੇ ਉਹਦੀਆਂ ਜਬਾਰਾਂ 'ਚ ਹੱਥ ਪਾ ਕੇ ਅਤੇ ਉਹਨੂੰ ਖਿੱਚ ਕੇ ਖੋਲ ਦਿੱਤਾ ਸੀ, ਉਹਦਾ ਮਤਲਬ ਉੱਤੋਂ ਥੱਲੋਂ ਮੂੰਹ ਪਾ ਕੇ ਨਾ ਇੰਝ ਚੀਜ਼ ਡਰੈਸ ਵਿੱਚ, ਉਦੋਂ ਉਹਨਾਂ ਨੂੰ ਖਿਤਾਬ ਮਿਲਿਆ ਸੀ ਹਰੀ ਸਿੰਘ, ਤੋਂ ਬਾਅਦ ਉਹ ਹਰੀ ਸਿੰਘ ਨਲਵਾ ਜੀ ਬਣ ਗਏ ਸਨ। ਅਤੇ ਬਾਈ ਇਹ ਸੀ ਹਿਸਟਰੀ ਬਾਈ ਹਰਿਆ ਸਿੰਘ ਨਲਵਾ ਅਤੇ ਪੁਰਾਣੇ ਪੰਜਾਬ ਦੀ। ਇਹ ਅਸੀਂ ਬਾਈ ਹਜੇ ਚੈਪਟਰ 1 ਸੰਗ ਜਿਹੜਾ ਪੁਰਾਣਾ ਪੰਜਾਬ ਹੈ ਉਸਦਾ, ਅਸੀਂ ਬਾਈ ਸੁੱਖ ਬਰਾੜ ਅਤੇ ਬਾਈ ਵਿਰਾਸਤ ਸੰਧ ਦਾ ਸ਼ੁਕਰੀਆ ਅਦਾ ਕਰਾਂਗੇ ਕਿ ਉਹਨਾਂ ਐਡਾ ਚੰਗਾ ਗਾਣਾ ਸਾਰੇ ਲੋਕਾਂ ਦੀ ਕਦਰ ਕੀਤਾ। ਅਤੇ ਅਸੀਂ ਲੋਕ ਫਿਰ ਵੀ ਉਹੀ ਗੱਲ ਕਿ ਜਿਹੜੀ ਮੈਂ ਗੱਲ ਕੀਤੀ ਕਿ ਬਗਾਰਤ ਹੋ ਗਿਆ, ਸਾਡੇ ਜ਼ਮੀਰ ਮਰ ਗਏ ਨੇ, ਮਤਲਬ ਅਸੀਂ ਬਿਲਕੁਲ ਹੀ ਦੱਲੇ ਹੋ ਗਏ ਹਾਂ ਬਾਈ, ਸਿੱਧੀ ਜੀ ਗੱਲ ਕਰ ਲਈ ਰਹੇ, ਅਸੀਂ ਨਹੀਂ ਵੇਖਦੇ, ਨਹੀਂ ਪਰਖਦੇ, ਨਹੀਂ ਜੱਚਦੇ, ਕੁਝ ਵੀ ਨਹੀਂ ਕਰਦੇ ਹੈਗੇ ਅਸੀਂ। ਬਾਕੀ ਬਾਈ ਆਪਣਾ ਕੀ ਜਾਣਾ, ਸਾਡਾ ਤਾਂ ਕੁਝ ਲੈਣਾ ਨਹੀਂ ਅਤੇ ਅਸਾਂ ਤੁਹਾਨੂੰ ਕੁਝ ਦੇਣਾ ਵੀ ਨਹੀਂ, ਅਤੇ ਜੇ ਤੁਹਾਡੇ ਕੋਲ ਹੋਇਆ ਤਾਂ ਕੁਝ ਛੱਡਣਾ ਵੀ ਨਹੀਂ, ਕਿਉਂਕਿ ਅਸੀਂ ਇਉਂ ਨਹੀਂ ਇਉਂ ਹੀ ਕੀਤਾ ਹਿਸਾਬ ਨਾਲ, ਜੇ ਛਾਂਪੀ ਦੀ ਗੱਡੀ ਦੀ ਗੱਡੀ ਹੈ ਨਾ ਉਹ ਦੱਸ ਦਈਏ, ਅਤੇ ਬਾਕੀ ਬਾਈ ਉਹ ਆਵੇ ਇੱਕ ਧਾਨ ਤੋਂ ਖੜੇ ਆ, ਜੇ ਕੋਈ ਬਹੁਤੀ ਆਕੜ ਨਾ ਆਵੇ ਤਾਂ ਵਿਚਾਲਿਆਂ ਦੇੜ ਦਿਆਂ, ਕਦੇ ਜਾ ਕੇ ਸਕੰਜਰ ਨੂੰ ਦੱਸ ਦਿਓ ਸਾਲਿਆ ਕਿ ਮੇਰਾ ਇਕੱਲੇ ਨਾ ਆ ਜਾ, ਨਹੀਂ ਤਾਂ ਮੈਨੂੰ ਉੱਥੇ ਸੱਦ ਲਾ ਭੈਣ ਜੀ, ਮੈਂ ਹੀ ਆ ਕੇ ਤੇਰਾ ਕੋਈ ਉਨੀ ਕੀ ਕਰ ਦੂੰ। ਬਾਕੀ ਬਾਈ ਰਿਐਕਸ਼ਨ ਇੰਨਾ ਸੀ, ਅਮੀਰਾਂ ਮਿੱਤਰਾਂ ਨੂੰ ਕਈਆਂ ਨੂੰ ਪਸੰਦ ਵੀ ਆਇਆ ਹੈਗਾ, ਕਈਆਂ ਨੂੰ ਨਹੀਂ ਆਇਆ ਹੈਗਾ, ਕਈਆਂ ਨੂੰ ਭੈੜਾ ਵੀ ਲੱਗਾ ਹੈਗਾ, ਕਈਆਂ ਨੇ ਮੈਨੂੰ ਵੀ ਗਾਲਾਂ ਕੱਢਦੀਆਂ, ਮੈਂ ਵੀ ਬਥੇਰਿਆਂ ਨੂੰ ਕੱਢੀਆਂ ਨੇ, ਕੋਈ ਬੜੀ ਗੱਲ ਨਹੀਂ ਬਾਈ, ਗਾਲਾਂ ਨਾਲ ਕੀ ਹੁੰਦਾ, ਗਾਲਾਂ ਦੇ ਕੀ ਹੋ ਗਈਆਂ ਨਾਲ ਸਾਡੇ ਪੰਜਾਬੀਆਂ ਵਾਸਤੇ, ਅਤੇ ਜਿੰਨੀਆਂ ਹੋ ਸਕੇ ਤੁਹਾਨੂੰ ਤਾਂ ਕੱਢ ਸਕਦੇ ਕੱਢ ਲਓ, ਜਦੋਂ ਮੈਂ ਨਹੀਂ ਕਿਸੇ ਨੂੰ ਕੁਝ ਕਹਿੰਦਾ ਹੈਗਾ, ਕਿਉਂਕਿ ਗਾਲਾਂ ਜਿਹੜੀਆਂ ਮੈਂ ਖੁਦ ਬੜਾ ਖੁਸ਼ ਨੇ ਗਾਲਾਂ ਕੱਢ ਕਰਕੇ, ਕਿਉਂਕਿ ਮੈਨੂੰ ਆਪ ਬੜੀ ਆਦਤ ਹੈ ਅਤੇ ਮੈਂ ਇਹਦੇ ਵਿੱਚ ਬੜਾ ਜਿਹਾ ਆਪਣੇ ਆਪ ਨੂੰ ਨਾ ਕੱਜ ਕੇ ਬੈਠਾ ਹੁੰਦਾ ਕਿ ਨਹੀਂ ਯਾਰ ਬੰਦਾ ਮਾੜਾ ਲੱਗਦਾ। ਅਤੇ ਸਾਰੇ ਭੈਣਾਂ ਭਰਾਵਾਂ ਨੇ ਇੱਕ ਕੰਮ ਕਰਨਾ ਬਾਈ, ਕਿਹੜਾ ਕੰਮ ਕਰਨਾ ਕਿ ਆਪਣੇ ਚਾਚਾ ਮਾਮਾ ਜਾ ਦੱਸਣਾ ਭਾਰਾ ਕਲਾ, ਉਹ ਭਾਰਨ ਦੇ ਕੋਈ ਭਾਰੇ ਜਿਹੜੇ ਨੇ ਭਾਰੇ ਨੇ ਭਾਰਾ ਦਾ ਵਾਕਈ ਰਿਐਕਸ਼ਨ ਕਹਿੰਦਾ ਲੱਗਾ ਰਹਾ, ਤੁਸੀਂ ਲਾਜ਼ਮੀ ਕਮੈਂਟ ਕਰ ਦੱਸਣਾ ਭਾਰ ਦਾ ਕਮੈਂਟ, ਐਨ ਸੀ ਰਿਐਕਸ਼ਨ, ਐਨ ਸੀ ਤੂੰ ਐਨ ਸੀ ਐਨ ਸੀ। ਅਤੇ ਕਰੋ ਉਹਨਾਂ ਨੂੰ ਵੇਟ ਕਿਸੇ ਨਵੀਂ ਵੀਡੀਓ ਦੇ ਵਿੱਚ, ਇੰਤਜ਼ਾਰ ਕਰੋ ਇੰਤਜ਼ਾਰ ਦੀਆਂ ਘੜੀਆਂ 'ਤੇ। ਬਾਕੀ ਬਾਈ ਕੋਈ ਜਿਹੜਾ ਗਾਣਾ ਹੋਵੇ ਮਤਲਬ ਕਿ, ਕੋਸ਼ਿਸ਼ ਕਰੋ ਜਿੱਦਾਂ ਪੁਰਾਣਾ ਪੰਜਾਬ ਚੈਪਟਰ 2 ਆਵੇ ਬਾਈ, ਉਹਦੇ ਨੂੰ ਲਾਜ਼ਮੀ ਦੱਸਿਓ, ਭਾਵੇਂ ਇਸ ਦੇ ਵਿਊ ਜਿਹੜੇ ਨੇ ਸਾਡੇ ਲੋਕਾਂ ਕੋਲ ਨਹੀਂ ਹੋ ਰਹੇ ਪੂਰੇ, ਅਸੀਂ ਭਾਵੇਂ ਕੰਜਰ ਦੋਖ ਹੋ ਗਏ ਹਾਂ ਕਿ ਮਤਲਬ ਬੱਚੀਆਂ ਬੁੱਚੀਆਂ ਵੇਖਦੇ ਹਾਂ, ਬੀਬੀਆਂ ਬੁੱਬੀਆਂ ਵੇਖਦੇ ਹਾਂ, ਕੋਈ ਜਨਾਨੀ ਜਨਾਨੀ ਵੇਖਣ ਵਾਲੇ ਲੋਕ ਅਸੀਂ, ਸਾਨੂੰ ਸਾਡੇ ਗੁਰੂਆਂ ਦੀਆਂ ਗੱਲਾਂ ਮਤਲਬ ਸਾਡੇ ਪੰਜਾਬ ਦੀਆਂ ਗੱਲਾਂ ਇਹ ਸਾਡੇ ਕੋਲ ਨਹੀਂ ਸੁਣੀਆਂ ਜਾਂਦੀਆਂ, ਅਸੀਂ ਲੋਕ ਨਹੀਂ ਇਹ ਸੁਣ ਸਕਦੇ ਹੈਗੇ ਬਾਈ, ਇਹ ਗੱਲਾਂ ਪੜ੍ਹਿਆ ਲਿਖੀਆਂ ਵਾਲੀਆਂ ਨੇ, ਅਸੀਂ ਫੁੱਦੂ ਬੰਦੇ ਇਹ ਗੱਲਾਂ ਸੁਣ ਸਕਦੇ ਹਾਂ, ਕਦੇ ਵੀ ਨਹੀਂ, ਸਾਡੇ ਕੋਲ ਜਮੀ ਨਹੀਂ ਹੋਣੀਆਂ ਉਹਦੀਆਂ ਗੱਲਾਂ ਬਾਈ, ਫਿਰ ਅਸੀਂ ਕਿਵੇਂ ਸੁਣਾਂਗੇ। ਬਾਕੀ ਬਾਈ ਜਿਹਦੇ ਕੋਲ ਗੱਲਾਂ ਹੋਈਆਂ ਸੁਣੇ ਹੋਈ ਅਤੇ ਉਹ ਗੱਲਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਆ ਜੀ ਆਪਣੇ ਵੱਲੋਂ। ਅੱਲਾ ਹਾਫਿਜ਼ ਮਿਲਦੇ ਨਵੀਂ ਵੀਡੀਓ ਦੇ ਵਿੱਚ।